सत श्री अकाल एवरीवन, वेलकम बैक टू इंग्लिश कनैक्शन विद गीत। ਅੱਜ ਆਪਾਂ ਆਪਣੀ PPSC ਇੰਗਲਿਸ਼ ਲੈਕਚਰਰ ਲਿਟਰੇਚਰ ਸੀਰੀਜ਼ ਦਾ ਪਾਰਟ 3 ਕੰਟੀਨਿਊ ਕਰ ਰਹੇ ਹਾਂ। ਪਾਰਟ 1 ਦੇ ਵਿੱਚ ਆਪਾਂ ਜਨਰਸ ਕੀਤੀਆਂ, ਕੀ ਸਕਿੱਲਸ ਕਵਰ ਕੀਤੇ ਤੇ ਪਾਰਟ 2 ਦੇ ਵਿੱਚ ਆਪਾਂ ਜੈਕੋਬੀਅਨ ਤੋਂ ਰੈਸਟੋਰੇਸ਼ਨ ਪੀਰੀਅਡ ਤੱਕ ਡਿਸਕਸ ਕੀਤਾ ਸੀ। ਅੱਜ ਅਸੀਂ ਮੂਵ ਕਰਾਂਗੇ ਆਗਸਟਨ ਏਜ ਦੇ ਵੱਲ, ਜਿਹਨੂੰ ਏਜ ਆਫ ਰੀਜ਼ਨ ਵੀ ਕਿਹਾ ਜਾਂਦਾ ਹੈ। ਇਮੈਜਿਨ ਕਰੋ ਇੱਕ ਪੋਇਟ ਹੈ ਜੋ ਰਾਈਮ ਤੇ ਰਿਦਮ ਨੂੰ ਇੰਨਾ ਪ੍ਰੀਸਾਈਜ਼ਲੀ ਯੂਜ਼ ਕਰਦਾ ਹੈ ਕਿ ਉਸਦੀ ਪੋਇਟਰੀ ਹੀਰੋਇਕ ਕਪਲੇਟ ਦੀ ਫਾਈਨੈਸਟ ਐਗਜ਼ਾਮਪਲਸ ਵਿੱਚ ਕਾਊਂਟ ਹੁੰਦੀ ਹੈ। ਤੇ ਇਸੇ ਪੀਰੀਅਡ ਦੇ ਵਿੱਚ ਇੱਕ ਹੋਰ ਰਾਈਟਰ ਹੈ ਜੋ ਸੈਟਾਇਰ ਨੂੰ ਇੰਨਾ ਪਾਵਰਫੁਲ ਬਣਾ ਦਿੰਦਾ ਹੈ ਕਿ ਉਹ ਗਵਰਨਮੈਂਟ ਪਾਲਿਸੀਜ਼ ਤੇ ਸੋਸਾਇਟੀ ਦੀ ਸ਼ਾਰਪ ਕ੍ਰਿਟਿਸਿਜ਼ਮ ਕਰਦਾ ਹੈ। ਦੋਨੋਂ ਹੀ ਰਾਈਟਰਸ ਆਗਸਟਨ ਏਜ ਨੂੰ ਬਿਲੋਂਗ ਕਰਦੇ ਹੈ ਤੇ PPSC ਇੰਗਲਿਸ਼ ਲੈਕਚਰਰ ਐਗਜ਼ਾਮ ਦੇ ਪਰਸਪੈਕਟਿਵ ਤੋਂ ਦੋਨੋਂ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। So let's understand the Augustan Age and its four major names: Alexander Pope, Jonathan Swift, Henry Fielding and Joseph Addison। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਆਗਸਟਨ ਏਜ ਦੇ ਬਾਰੇ, ਜਿਹਨੂੰ ਆਪਾਂ ਏਜ ਆਫ ਰੀਜ਼ਨ ਵੀ ਕਹਿੰਦੇ ਆ। ਇਹ ਜਿਹੜੀ ਹੈਗੀ ਜਨਰਲੀ 18th ਸੈਂਚੁਰੀ ਇੰਗਲਿਸ਼ ਲਿਟਰੇਚਰ ਦਾ ਅਰਲੀ ਪਾਰਟ ਹੈ। ਇਸ ਪੀਰੀਅਡ ਨੂੰ ਏਜ ਆਫ ਰੀਜ਼ਨ ਵੀ ਕਿਉਂ ਕਹਿੰਦੇ ਨੇ? ਕਿਉਂਕਿ ਲਿਟਰੇਚਰ ਵਿੱਚ ਰੀਜ਼ਨ, ਲੌਜਿਕ, ਆਰਡਰ, ਬੈਲੈਂਸ, ਵਿਟ ਔਰ ਕਲੈਰਿਟੀ ਨੂੰ ਬਹੁਤ ਇੰਪੋਰਟੈਂਸ ਦਿੱਤੀ ਗਈ। ਸਿੰਪਲ ਵਰਡਸ ਦੇ ਵਿੱਚ ਅਗਰ ਰੀਜ਼ਨ ਓਵਰ ਇਮੋਸ਼ਨ ਸੀ, ਆਰਡਰ ਓਵਰ ਐਕਸੈਸ ਸੀ ਤੇ ਵਿਟ ਓਵਰ ਸੈਂਟੀਮੈਂਟਲਿਟੀ ਕਹਿ ਸਕਦੇ ਹੋ। ਰਾਈਟਰਸ ਨੇ ਸੋਸਾਇਟੀ, ਪੋਲਿਟਿਕਸ, ਮੈਨਰਸ, ਮੋਰੈਲਿਟੀ ਤੇ ਹਿਊਮਨ ਨੇਚਰ ਨੂੰ ਬੜੀ ਹੀ ਕਲੋਜ਼ਲੀ ਓਬਜ਼ਰਵ ਕੀਤਾ ਤੇ ਉਹਨਾਂ ਨੇ ਆਫਨ ਸੈਟਾਇਰ ਦੇ ਥਰੂ ਸੋਸਾਇਟੀ ਦਾ ਕ੍ਰਿਟਿਸਿਜ਼ਮ ਕੀਤਾ। ਇਸ ਪੀਰੀਅਡ ਦੇ ਰਾਈਟਰਸ ਨੇ ਕਲਾਸੀਕਲ ਗ੍ਰੀਕ ਤੇ ਰੋਮਨ ਲਿਟਰੇਚਰ ਤੋਂ ਬਹੁਤ ਇੰਸਪੀਰੇਸ਼ਨ ਲਿੱਤੀ। ਤੇ ਅੱਜ ਦੇ ਅਸੀਂ ਜਿਹੜੇ ਚਾਰ ਮੇਜਰ ਰਾਈਟਰਸ ਤੇ ਜਿਹੜੇ ਫੋਕਸ ਕਰਾਂਗੇ, ਉਹਨਾਂ ਚੋਂ ਪੌਪ ਪੋਇਟਰੀ ਲਈ ਫੇਮਸ ਹੈ, ਸਵਿਫਟ ਸੈਟਾਇਰ ਲਈ, ਫੀਲਡਿੰਗ ਨੋਵਲ ਦੇ ਲਈ, ਐਡਿਸਨ ਪੀਰੀਓਡਿਕਲ ਐਸੇਜ਼ ਦੇ ਲਈ। ਇਹ ਚਾਰ ਕਨੈਕਸ਼ਨ ਤੁਹਾਡੇ ਐਗਜ਼ਾਮ ਪ੍ਰਿਪਰੇਸ਼ਨ ਦੇ ਲਈ ਬਹੁਤ ਹੈਲਪਫੁਲ ਹੋ ਸਕਦੇ ਆ। ਸੋ ਲੈਟਸ ਬਿਗਿਨ ਵਿਦ ਅਲੈਗਜ਼ੈਂਡਰ ਪੌਪ ਫਰਸਟ। ਪੌਪ ਨੂੰ ਜਨਰਲੀ ਆਗਸਟਨ ਏਜ ਦਾ ਗ੍ਰੇਟੈਸਟ ਇੰਗਲਿਸ਼ ਪੋਇਟ ਮੰਨਿਆ ਜਾਂਦਾ ਹੈ। ਪੌਪ ਦੀ ਸਭ ਤੋਂ ਇੰਪੋਰਟੈਂਟ ਲਿਟਰੇਰੀ ਆਈਡੈਂਟਿਟੀ ਹੈ ਹੀਰੋਇਕ ਕਪਲੇਟ। ਹੁਣ ਹੀਰੋਇਕ ਕਪਲੇਟ ਕੀ ਹੁੰਦਾ ਹੈ? Very simple. It consists of two rhyming lines and these lines are written in iambic pentameter. So remember, heroic couplet equals two rhyming line in iambic pentameter. Pope is considered the great master of this form. ਇਸ ਕਰਕੇ ਜਦੋਂ ਐਗਜ਼ਾਮ ਦੇ ਵਿੱਚ heroic couplet ਦਾ ਕੁਐਸਚਨ ਆਏ ਤਾਂ ਤੁਹਾਡੇ ਮਾਈਂਡ ਦੇ ਵਿੱਚ ਸਭ ਤੋਂ ਪਹਿਲਾ ਨਾਮ ਪੌਪ ਦਾ ਆਉਣਾ ਚਾਹੀਦਾ ਹੈ। ਪੌਪ ਦੀ ਸਭ ਤੋਂ ਜਿਹੜੀ ਫੇਮਸ ਰਾਈਟਿੰਗ ਜਿਹੜੀ ਹੈਗੀ ਹੈ, ਸਭ ਤੋਂ ਫੇਮਸ ਵਰਕ ਹੈਗਾ, ਉਹ ਕਿਹੜਾ ਹੈ? ਦਾ ਰੇਪ ਆਫ ਦਾ ਲੌਕ। ਤੁਸੀਂ ਸਾਰਿਆਂ ਨੇ ਪੜ੍ਹਿਆ ਹੋਏਗਾ। ਇਹ ਇੱਕ ਮੋਕ ਐਪਿਕ ਪੋਇਮ ਹੈ। ਮੋਕ ਐਪਿਕ ਦਾ ਕੀ ਮਤਲਬ ਹੁੰਦਾ? ਹੁਣ ਕਿਸੇ ਸਮਾਲ ਜਾਂ ਟ੍ਰਿਵੀਅਲ ਇੰਸੀਡੈਂਟ ਨੂੰ ਕਲਾਸੀਕਲ ਐਪਿਕ ਦੇ ਗ੍ਰੈਂਡ ਐਂਡ ਹੀਰੋਇਕ ਸਟਾਈਲ ਦੇ ਵਿੱਚ ਰਿਪਰੈਜ਼ੈਂਟ ਕਰਨਾ। ਹੁਣ ਰੇਪ ਆਫ ਦਾ ਲੌਕ ਦੇ ਵਿੱਚ ਇੱਕ ਯੰਗ ਵੂਮਨ ਦਾ ਜਿਹੜਾ ਲੌਕ ਆਫ ਹੇਅਰ ਹੈ ਉਹ ਕੱਟ ਹੁੰਦਾ ਹੈ ਤੇ ਇਸੇ ਟ੍ਰਿਵੀਅਲ ਇੰਸੀਡੈਂਟ ਨੂੰ ਪੌਪ ਇੱਕ ਗ੍ਰੈਂਡ ਐਪਿਕ ਸਟਾਈਲ ਦੇ ਵਿੱਚ ਰਿਪਰੈਜ਼ੈਂਟ ਕਰਦੇ ਨੇ। ਇੰਸੀਡੈਂਟ ਬਹੁਤ ਸਮਾਲ ਹੈ ਪਰ ਸਟਾਈਲ ਬਹੁਤ ਗ੍ਰੈਂਡ ਹੈ, ਗ੍ਰੇਟ ਹੈ। ਜਿਵੇਂ ਕੋਈ ਗ੍ਰੇਟ ਵਾਰ ਜਾਂ ਹੀਰੋਇਕ ਬੈਟਲ ਚੱਲ ਰਹੀ ਹੋਵੇ ਤੇ ਇਹ ਕੰਟਰਾਸਟ ਹੀ ਪੋਇਮ ਦਾ ਕਾਮਿਕ ਇਫੈਕਟ ਕ੍ਰੀਏਟ ਕਰਦਾ ਹੈ। ਸੋ ਰਿਮੈਂਬਰ ਦ ਰੇਪ ਆਫ ਦ ਲੌਕ ਮੋਕ ਐਪਿਕ ਹੈ। ਕਿਸਨੇ ਲਿਖੀ ਹੈ? ਅਲੈਗਜ਼ੈਂਡਰ ਪੌਪ ਨੇ। ਪੌਪ ਦੀ ਇੱਕ ਹੋਰ ਇੰਪੋਰਟੈਂਟ ਵਰਕ ਹੈਗੀ ਆ, ਉਹ ਹੈਗੀ ਐਨ ਐਸੇ ਔਨ ਕ੍ਰਿਟਿਸਿਜ਼ਮ। ਇਹ ਪੋਇਮ ਲਿਟਰੇਰੀ ਕ੍ਰਿਟਿਸਿਜ਼ਮ, ਗੁੱਡ ਰਾਈਟਿੰਗ ਐਂਡ ਕ੍ਰਿਟੀਕਲ ਜਜਮੈਂਟ ਦੇ ਬਾਰੇ ਆਈਡੀਆਜ਼ ਰਿਪਰੈਜ਼ੈਂਟ ਕਰਦੀ ਹੈ। ਪੌਪ ਨੇ ਹੋਮਰ ਦੀ ਤੇ ਹੀਲੀਅਡ ਦੇ ਓਡੀਸੀ ਦੀ ਇੰਗਲਿਸ਼ ਟ੍ਰਾਂਸਲੇਸ਼ਨ ਵੀ ਕੀਤੀ ਸੀ। ਯਾਦ ਰੱਖਿਓ, ਇਹ ਫੈਕਟ ਇੰਪੋਰਟੈਂਟ ਹੈ। ਇਹ ਟ੍ਰਾਂਸਲੇਸ਼ਨਸ 18th ਸੈਂਚੁਰੀ ਵਿੱਚ ਬਹੁਤ ਸਕਸੈਸਫੁਲ ਹੋਏ। ਸੋ ਪੌਪ ਨੂੰ ਯਾਦ ਰੱਖਣ ਦਾ ਈਜ਼ੀਐਸਟ ਫਾਰਮੂਲਾ ਹੈ ਪੌਪ ਇਕੁਅਲਸ ਹੀਰੋਇਕ ਕਪਲੇਟ, ਦ ਰੇਪ ਆਫ ਦ ਲੌਕ ਐਂਡ ਐਸੇ ਔਨ ਕ੍ਰਿਟਿਸਿਜ਼ਮ। ਐਗਜ਼ਾਮ ਪੁਆਇੰਟ ਆਫ ਵਿਊ ਤੋਂ ਜਿਹੜਾ ਪੌਪ ਹੈ ਐਕਚੁਅਲੀ ਮਾਸਟਰ ਆਫ ਦ ਹੀਰੋਇਕ ਕਪਲੇਟ ਹੈ। ਹੁਣ ਆਪਾਂ ਪੌਪ ਦੀ ਪ੍ਰੀਸਾਈਜ਼ ਪੋਇਟਰੀ ਤੋਂ ਬਾਅਦ ਮੂਵ ਕਰਦੇ ਹਾਂ ਜੋਨਾਥਨ ਸਵਿਫਟ ਦੀ ਪਾਵਰਫੁਲ ਸੈਟਾਇਰ ਦੇ ਵੱਲ। ਜੋਨਾਥਨ ਸਵਿਫਟ ਇੰਗਲਿਸ਼ ਲਿਟਰੇਚਰ ਦੇ ਗ੍ਰੇਟੈਸਟ ਸੈਟਾਇਰਿਸਟ ਵਿੱਚੋਂ ਇੱਕ ਹੈ, ਇਹ ਸਭ ਨੂੰ ਪਤਾ ਹੀ ਆ ਆਪਾਂ ਨੂੰ। ਸਵਿਫਟ ਦੀ ਰਾਈਟਿੰਗ ਦਾ ਮੇਨ ਵੈਪਨ ਹੀ ਐਕਚੁਅਲੀ ਸੈਟਾਇਰ ਸੀ। ਸਟਾਇਰ ਦਾ ਪਰਪਸ ਕੀ ਹੁੰਦਾ ਹੈ? ਸੋਸਾਇਟੀ, ਪੋਲਿਟਿਕਸ, ਇੰਸਟੀਟਿਊਸ਼ਨਸ ਜਾਂ ਹਿਊਮਨ ਵੀਕਨੈਸਿਸ ਦੀ ਕ੍ਰਿਟਿਸਿਜ਼ਮ ਕਰਨਾ, ਜ਼ਿਆਦਾਤਰ ਹਿਊਮਰ, ਆਇਰਨੀ, ਐਗਜ਼ੈਗਰੇਸ਼ਨ ਜਾਂ ਰਿਡਿਕਿਊਲ ਦੇ ਥਰੂ। ਸਵਿਫਟ ਦੀ ਸਭ ਤੋਂ ਇੰਪੋਰਟੈਂਟ ਵਰਕ ਕਿਹੜੀ ਹੈ? ਗੁਲੀਵਰਸ ਟਰੈਵਲਸ। ਇਸ ਵਰਕ ਵਿੱਚ ਪ੍ਰੋਟੈਗੋਨਿਸਟ ਗੁਲੀਵਰ ਡਿਫਰੈਂਟ ਸਟ੍ਰੇਂਜ ਲੈਂਡਸ ਟਰੈਵਲ ਕਰਦਾ ਹੈ ਤੇ ਸਭ ਤੋਂ ਜ਼ਿਆਦਾ ਉਹਨਾਂ ਵਿੱਚੋਂ ਫੇਮਸ ਲੈਂਡ ਹੈ ਲਿਲੀਪੁਟ, ਜਿੱਥੇ ਇਨਹੈਬੀਟੈਂਟ ਬਹੁਤ ਟਾਈਨੀ ਹੁੰਦੇ ਆ, ਛੋਟੇ ਛੋਟੇ ਹੁੰਦੇ ਆ।
पर गुलिवर्स ट्रैवल सिर्फ एडवेंचर स्टोरी बिल्कुल नहीं मननी, स्विफ्ट स्ट्रेंज लैंड्स एंड अनयूजुअल सिचुएशंस थ्रू पॉलिटिक्स, सोसाइटी एंड ह्यूमन बिहेवियर ਨੂੰ ਸਟੈਰਾਈਜ਼ ਕਰਦੇ ਨੇ। ਸਵਿਫਟ ਦੀ ਇੱਕ ਹੋਰ ਬਹੁਤ ਹੀ ਐਕਸਟ੍ਰੀਮਲੀ ਇੰਪੋਰਟੈਂਟ ਜਿਹੜਾ ਵਰਕ ਹੈਗਾ ਉਹ ਹੈ ਅ ਮੋਡੈਸਟ ਪ੍ਰਪੋਜ਼ਲ। ਹੁਣ ਟਾਈਟਲ ਸੁਣ ਕੇ ਲੱਗਦਾ ਹੈ ਕਿ ਉਹ ਸਿੰਪਲ ਤੇ ਰੀਜ਼ਨੇਬਲ ਸਜੈਸ਼ਨ ਹੋਣ ਵਾਲੀ ਹੈ, ਕੋਈ ਪ੍ਰਪੋਜ਼ਲ ਹੋਏਗਾ, ਬਟ ਸਵਿਫਟ ਡੈਲੀਬਰੇਟਲੀ ਇੱਕ ਸ਼ੌਕਿੰਗ ਐਂਡ ਆਈਕੋਨਿਕ ਪ੍ਰਪੋਜ਼ਲ ਪ੍ਰੈਜ਼ੈਂਟ ਕਰਦੇ ਨੇ। ਉਹ ਇੱਕ ਡੈਲੀਬਰੇਟਲੀ ਸ਼ੌਕਿੰਗ ਆਈਡੀਆਜ਼ ਪ੍ਰੈਜ਼ੈਂਟ ਕਰਦੇ ਆ ਜਿਹਦੇ ਥਰੂ ਸਵਿਫਟ ਆਇਰਿਸ਼ ਜਿਹੜੇ ਪੂਅਰ ਦੀ ਸਫਰਿੰਗ ਤੇ ਬ੍ਰਿਟਿਸ਼ ਪਾਲਿਸੀਜ਼ ਟੁਵਰਡਸ ਆਇਰਲੈਂਡ ਨੂੰ ਕ੍ਰਿਟਿਸਾਈਜ਼ ਕਰਦੇ ਆ। Of course, the proposal literal nahi si. It was a satire, it was irony, and it was designed to shock the readers and make them think about the condition of the poor. So, a modest proposal ਨੂੰ ਸਮਝਣ ਦਾ key point ਹੈ ਕਿ ਬਿਲਕੁਲ ਵੀ ਇੱਕ genuine proposal ਨਹੀਂ ਸੀ. It was a powerful satirical error. So, Swift ਨੂੰ ਯਾਦ ਰੱਖੋ, Swift equals satire, Gulliver's Travels, and a modest proposal. एग्जाम फार्मूला यही है कि स्विफ्ट ਜਿਹੜੇ ਹੈਗੇ ਨੇ ਮਾਸਟਰ ਸਟਾਇਰਿਸਟ ਤੁਸੀਂ ਕਹਿ ਸਕਦੇ ਹੋ। ਹੁਣ ਸਵਿਫਟ ਦੀ ਸਟਾਇਰ ਤੋਂ ਬਾਅਦ ਮੂਵ ਕਰਦੇ ਆ ਹੈਨਰੀ ਫੀਲਡਿੰਗ ਦੇ ਵੱਲ। ਫੀਲਡਿੰਗ ਨੂੰ ਸਟਾਇਰ ਤੇ ਹਿਊਮਰ ਨੂੰ ਨੋਵਲ ਦੇ ਫਾਰਮ ਵਿੱਚ ਇਫੈਕਟਿਵਲੀ ਯੂਜ਼ ਕੀਤਾ। ਹੈਨਰੀ ਫੀਲਡਿੰਗ ਇੰਗਲਿਸ਼ ਨੋਵਲ ਦੇ ਇੰਪੋਰਟੈਂਟ ਪਾਇਨੀਅਰਸ ਵਿੱਚੋਂ ਇੱਕ ਨੇ। ਉਹਨਾਂ ਦੇ ਮੋਸਟ ਜਿਹੜੇ ਫੇਮਸ ਨੋਵਲ ਦਾ ਨਾਮ ਹੈ ਟੌਮ ਜੌਨਸ, ਜਿਸਦਾ ਫੁੱਲ ਟਾਈਟਲ ਹੈ ਦ ਹਿਸਟਰੀ ਆਫ ਟੌਮ ਜੌਨਸ ਅ ਫਾਊਂਡਲਿੰਗ। ਟੌਮ ਜੌਨਸ ਨੂੰ ਜਨਰਲੀ ਪਿਕਾਰਿਕਸ ਟ੍ਰੈਡੀਸ਼ਨ ਦੇ ਨਾਲ ਐਸੋਸੀਏਟ ਕੀਤਾ ਜਾਂਦਾ ਹੈ। ਪਿਕਾਰਿਕਸ ਫਿਕਸ਼ਨ ਦੇ ਵਿੱਚ ਪ੍ਰੋਟੈਗੋਨਿਸਟ ਯੂਜਲੀ ਐਡਵੈਂਚਰਰ ਕਰੈਕਟਰ ਹੁੰਦਾ ਹੈ ਜੋ ਡਿਫਰੈਂਟ ਐਕਸਪੀਰੀਐਂਸਿਸ ਤੇ ਐਡਵੈਂਚਰਸ ਵਿੱਚੋਂ ਲੰਘਦਾ ਰਹਿੰਦਾ ਹੈ। ਟੌਮ ਜੌਨਸ ਦੀ ਸਟੋਰੀ ਵੀ ਇੱਕ ਪ੍ਰੋਟੈਗੋਨਿਸਟ ਦੀ ਜਰਨੀ, ਰਿਲੇਸ਼ਨਸ਼ਿਪ, ਐਕਸਪੀਰੀਐਂਸਿਸ ਤੇ ਐਡਵੈਂਚਰਸ ਨੂੰ ਫੋਲੋ ਕਰਦੀ ਹੈ। ਫੀਲਡਿੰਗ ਦੀ ਰਾਈਟਿੰਗ ਦੀ ਸਭ ਤੋਂ ਇੰਪੋਰਟੈਂਟ ਕੁਆਲਿਟੀਜ਼ ਕਿਹੜੀਆਂ ਹੈਗੀਆਂ? ਹਿਊਮਰ, ਸਟਾਇਲ, ਰਿਅਲਿਸਟਿਕ ਕਰੈਕਟਰਾਈਜੇਸ਼ਨ। ਉਹਦੇ ਕਰੈਕਟਰਸ ਕੰਪਲੀਟਲੀ ਗੁੱਡ ਜਾਂ ਕੰਪਲੀਟਲੀ ਇਵਲ ਨਹੀਂ ਹੁੰਦੇ। ਦੇ ਹੈਵ ਸਟਰੈਂਥਸ, ਦੇ ਹੈਵ ਵੀਕਨੈਸਿਸ, ਦੇ ਡੂ ਮਿਸਟੇਕਸ ਐਂਡ ਦੇਰ ਆਰ ਕੌਂਟਰਾਡਿਕਸ਼ਨਸ ਆਲਸੋ, ਇੱਕ ਆਮ ਹਿਊਮਨ ਦੇ ਵਾਂਗੂ। ਇਸ ਕਰਕੇ ਫੀਲਡਿੰਗ ਹਿਊਮਨ ਨੇਚਰ ਨੂੰ ਰਿਲੇਟਿਵਲੀ ਰਿਅਲਿਸਟਿਕ ਤਰੀਕੇ ਦੇ ਨਾਲ ਪ੍ਰੈਜ਼ੈਂਟ ਕਰਦੇ ਨੇ। ਫੀਲਡਿੰਗ ਦਾ ਇੱਕ ਹੋਰ ਇੰਪੋਰਟੈਂਟ ਜਿਹੜਾ ਨਾਵਲ ਹੈਗਾ ਉਹ ਹੈਗਾ ਜੋਸਫ ਐਂਡਰਿਊਜ਼। ਸੋ ਫੀਲਡਿੰਗ ਨੂੰ ਅਗਰ ਯਾਦ ਰੱਖਣਾ ਹੈ ਤਾਂ ਈਜ਼ੀਐਸਟ ਫਾਰਮੂਲਾ ਹੈ ਫੀਲਡਿੰਗ ਇਕੁਅਲਸ ਟੌਮ ਜੌਨਸ, Picaresque tradition, humor and satire, Joseph Andrew. Henry Fielding ਦਾ ਸਭ ਤੋਂ ਇੰਪੋਰਟੈਂਟ ਵਰਕ ਕਿਹੜਾ ਹੈ? ਟੌਮ ਜੌਨਸ। ਐਂਡ ਫਾਈਨਲੀ ਹੁਣ ਅਸੀਂ ਆਉਂਦੇ ਹਾਂ ਜੋਸਫ ਐਡੀਸਨ ਦੇ ਵੱਲ। ਐਡੀਸਨ ਨੇ ਇੰਗਲਿਸ਼ ਲਿਟਰੇਚਰ ਦੇ ਵਿੱਚ ਪੀਰੀਓਡਿਕਲ ਐਸੇਜ਼ ਨੂੰ ਪਪੂਲਰਾਈਜ਼ ਕਰਨ ਦੇ ਵਿੱਚ ਮੇਜਰ ਰੋਲ ਪਲੇ ਕੀਤਾ। ਐਡੀਸਨ ਟੁਗੇਦਰ ਵਿਦ ਰਿਚਰਡ ਸਟੀਲ, ਜਾਂ ਨਾਮ ਯਾਦ ਰੱਖਣਾ ਹੈ, ਫਾਊਂਡਡ ਦ ਸਪੈਕਟੇਟਰ ਇਨ 1711। ਦ ਸਪੈਕਟੇਟਰ ਕੀ ਸੀ? ਇੱਕ ਪੀਰੀਓਡਿਕਲ ਪਬਲੀਕੇਸ਼ਨ ਸੀ ਜਿਸ ਅਤੇ ਇਸ ਦੇ ਐਸੇਜ਼ ਵਿੱਚ ਸੋਸਾਇਟੀ, ਮੈਨਰਸ, ਮੋਰਲਸ ਐਂਡ ਐਵਰੀਡੇ ਲਾਈਫ ਨੂੰ ਡਿਸਕਸ ਕੀਤਾ ਜਾਂਦਾ ਸੀ। ਇਸ ਕਰਕੇ ਐਡੀਸਨ ਦਾ ਨਾਮ ਪੀਰੀਓਡਿਕਲ ਐਸੇਜ਼ ਦੇ ਨਾਲ ਸਟਰੋਂਗਲੀ ਐਸੋਸੀਏਟ ਕੀਤਾ ਜਾਂਦਾ ਹੈ। ਐਡੀਸਨ ਦੀ ਜਿਹੜੀ ਪ੍ਰੋਜ਼ ਸਟਾਈਲ ਬੜੀ ਕਲੀਅਰ ਸੀ, ਐਲੀਗੈਂਟ ਹੈ, ਬੈਲੈਂਸਡ ਹੈ ਐਂਡ ਪੋਲਿਸ਼ਡ ਮੰਨੀ ਜਾਂਦੀ ਹੈ। ਉਹਦੀ ਰਾਈਟਿੰਗ ਦਾ ਪਰਪਸ ਸਿਰਫ ਇਨਫੋਰਮੇਸ਼ਨ ਦੇਣਾ ਨਹੀਂ ਸੀ, ਉਹ ਐਵਰੀਡੇ ਇੰਗਲਿਸ਼ ਪ੍ਰੋਜ਼ ਨੂੰ ਰਿਫਾਈਨਡ, ਰੀਡੇਬਲ ਐਂਡ ਗ੍ਰੇਸਫੁਲ ਬਣਾਉਣਾ ਦਾ ਪਰਪਸ ਰੱਖਦੇ ਸੀ। ਐਡੀਸਨ ਨੇ ਇੱਕ ਇੰਪੋਰਟੈਂਟ ਪਲੇ ਵੀ ਲਿਖੀ, ਕੈਟੋ ਅ ਟ੍ਰੈਜੇਡੀ। ਇਹ ਪਲੇ 18th ਸੈਂਚੁਰੀ ਦੇ ਵਿੱਚ ਹਾਈਲੀ ਸਕਸੈਸਫੁਲ ਤੇ ਇਨਫਲੂਐਂਸ਼ੀਅਲ ਸੀ। ਸੋ ਐਡੀਸਨ ਨੂੰ ਯਾਦ ਰੱਖਣ ਦਾ ਫਾਰਮੂਲਾ ਕੀ ਯਾਦ ਰੱਖੋਗੇ? ਐਡੀਸਨ ਇਕੁਅਲਸ ਦ ਸਪੈਕਟੇਟਰ, ਪੀਰੀਓਡਿਕਲ ਐਸੇ ਐਂਡ ਐਲੀਗੈਂਟ ਪ੍ਰੋਜ਼। ਇਹ ਟਰਮ ਜਿੱਥੇ ਵੀ ਦੇਖੋ ਤੁਹਾਨੂੰ ਨਾਮ ਆਪਣੇ ਐਡੀਸਨ ਯਾਦ ਆ ਜਾਏਗਾ। ਹੁਣ ਫਟਾਫਟ ਆਪਾਂ ਇਹਨਾਂ ਚਾਰਾਂ ਰਾਈਟਰਸ ਨੂੰ ਇੱਕ ਵਾਰੀ ਕਨੈਕਟ ਕਰਦੇ ਹਾਂ, ਇਹਨਾਂ ਦੀ ਕੁਇਕ ਰਿਵੀਜ਼ਨ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਅਲੈਗਜ਼ੈਂਡਰ ਪੌਪ ਤੋਂ। ਅਲੈਗਜ਼ੈਂਡਰ ਪੌਪ ਪੋਇਟਰੀ, ਸਪੈਸ਼ਲੀ ਹੀਰੋਇਕ ਕਾਪਲੇਟ। ਫੇਮਸ ਕੀ ਹੈ? ਦ ਰੇਪ ਆਫ ਦ ਲੌਗ। ਜੋਨੈਥਨ ਸਵਿਫਟ ਸਟਾਇਰ, ਸਪੈਸ਼ਲੀ ਗੁਲਿਵਰਸ ਟਰੈਵਲ, ਤੇ ਦੂਸਰਾ ਕਿਹੜਾ ਹੈ? ਅ ਮੋਡੈਸਟ ਪ੍ਰਪੋਜ਼ਲ। ਹੈਨਰੀ ਫੀਲਡਿੰਗ ਨੋਵਲ, ਖਾਸ ਕਿਹੜੇ ਹਨ? ਟੌਮ ਜੌਨਸ ਐਂਡ ਜੋਸਫ ਐਂਡਰਿਊ। ਜੋਸਫ ਐਡੀਸਨ ਪੀਰੀਓਡਿਕਲ ਐਸੇ, ਸਪੈਸ਼ਲੀ ਦ ਸਪੈਕਟੇਟਰ, ਤੇ ਦੂਸਰਾ ਸੀਗਾ ਕੈਟੋ ਅ ਟ੍ਰੈਜੇਡੀ। ਮੈਮਰੀ ਟ੍ਰਿਕਸ ਇਹੀ ਹੈ, ਸਿੰਪਲੀ ਇਹਨਾਂ ਨੂੰ ਤੁਸੀਂ ਕਨੈਕਸ਼ਨ ਬਣਾ ਕੇ ਯਾਦ ਰੱਖੋ। ਪੌਪ ਨੂੰ ਕਪਲੇਟ ਨਾਲ ਕਨੈਕਟ ਕਰੋ, ਸਵਿਫਟ ਨੂੰ ਸੈਟਾਇਰ ਨਾਲ ਕਨੈਕਟ ਕਰੋ, ਫੀਲਡਿੰਗ ਨੂੰ ਨੋਵਲ ਦੇ ਨਾਲ ਕਨੈਕਟ ਕਰੋ ਤੇ ਐਡੀਸਨ ਨੂੰ ਸਪੈਕਟੇਟਰ ਦੇ ਨਾਲ। ਅਗੇਨ ਰਿਪੀਟ ਕਰ ਰਹੀ ਹਾਂ, ਪੌਪ ਨੂੰ ਕਪਲੇਟ ਦੇ ਨਾਲ ਕਨੈਕਟ ਕਰਨਾ ਹੈ, ਸਵਿਫਟ ਨੂੰ ਸੈਟਾਇਰ ਦੇ ਨਾਲ, ਫੀਲਡਿੰਗ ਨੂੰ ਨੋਵਲ ਦੇ ਨਾਲ ਤੇ ਐਡੀਸਨ ਨੂੰ ਸਪੈਕਟੇਟਰ ਦੇ ਨਾਲ। ਜੇ ਤੁਸੀਂ ਇਹ 4 ਕਨੈਕਸ਼ਨ ਰਿਮੈਂਬਰ ਕਰ ਲਏ ਤਾਂ ਆਗਸਟਨ ਏਜ ਦਾ ਬੇਸਿਕ ਆਇਡੈਂਟੀਫਿਕੇਸ਼ਨ ਜਿਹੜਾ ਕੁਐਸਚਨ ਜਿਹੜੇ ਹੈਗੇ ਨੇ ਉਹ ਬੜੀ ਈਜ਼ਲੀ ਤੁਸੀਂ ਅਟੈਂਪਟ ਕਰ ਲੋਗੇ। ਹੁਣ ਲੈਟਸ ਕੁਇਕਲੀ ਟੈਸਟ what you have learned।
थोड़ा जिहा फटाफट आप रिवाइज करते हैं, MCQs दे तो थोड़ी प्रैक्टिस भी हो जाएगी और एक बार क्विक रिविजन भी हो जाएगी। द ऑगस्टन एज इज ऑल्सो नोन एज, अपना फर्स्ट क्वेश्चन है, द ऑगस्टन एज इज ऑल्सो नोन एज एज ऑफ फेथ, एज ऑफ रीजन, एज ऑफ रोमांटिसिज्म, एज ऑफ ड्रामा, एंड द करेक्ट आंसर इज एज ऑफ रीजन। Yes, that's correct. Who is generally regarded as the greatest poet of Augustan age? Augustan age the greatest poet किन्नू किया जाता है? The options are Jonathan Swift, Henry Fielding, Alexander Pope, Joseph Addison, and the correct answer is Alexander Pope. Third question है, Alexander Pope is best known as the master of which poetic form? किस पोइटिक फॉर्म ਦੇ ਇਹਨਾਂ ਨੂੰ ਮਾਸਟਰ ਮੰਨਿਆ ਜਾਂਦਾ ਹੈ? ਬਲੈਂਕ ਵਰਸ, ਹੀਰੋਇਕ ਕਪਲੇਟ, ਸਪੈਂਸੇਰੀਅਨ ਸਟੈਂਜਾ ਜਾਂ ਫ੍ਰੀ ਵਰਸ? ਐਂਡ ਦ ਕਰੈਕਟ ਆਨਸਰ ਇਜ਼ ਹੀਰੋਇਕ ਕਪਲੇਟ। ਹੀਰੋਇਕ ਕਪਲੇਟ ਦੇ ਇਹਨਾਂ ਨੂੰ ਮਾਸਟਰ ਮੰਨਿਆ ਜਾਂਦਾ ਹੈ। ਨੈਕਸਟ ਕੁਐਸਚਨ ਇਜ਼ ਦ ਰੇਪ ਆਫ ਦ ਲੌਕ ਇਜ਼ ਅ। ਰੇਪ ਆਫ ਦ ਲੌਕ ਕੀ ਹੈ? ट्रेजेडी है, पिकारेक्स नावल है, मोक एपिक है या पीरियोडिकल एसे है? एंड द आंसर इज मोक एपिक है। क्वेश्चन नंबर 5 ਤੁਹਾਡਾ है, गुलिवर्स ट्रैवल वॉज रिटन बाय। गुलिवर्स ट्रैवल किसने लिखी सी? अलेक्जेंडर पॉप ने, जोनाथन स्विफ्ट ने, हैनरी फील्डिंग ने या फिर जोसेफ एडिसन ने? एंड द आंसर इज जोनाथन स्विफ्ट ने। क्वेश्चन नंबर 6 है ਤੁਹਾਡਾ, अ मॉडेस्ट प्रपोजल इज बेस्ट डिस्क्राइब्ड एज। मॉडेस्ट प्रपोजल ਨੂੰ ਆਪਾਂ बेस्ट डिस्क्रिप्शन ਕੀ ਦੇ ਸਕਦੇ ਹਾਂ? अ जेन्युइन पॉलिटिकल प्रपोजल, a romantic poem, a satirical work, a historical novel, and the correct answer is a satirical work. Next question is Tom Jones was written by। Tom Jones किन्ने लिखी है? ऑप्शन दित्तियां हुई हैं, जोनाथन स्विफ्ट, अलेक्जेंडर पॉप, हेनरी फील्डिंग और जोसेफ एडिसन, and the correct answer is हेनरी फील्डिंग। 8th क्वेश्चन है, टॉम जॉन्स is generally associated with which tradition? ਟੌਮ ਜੌਨਸ ਨੂੰ ਆਪਾਂ ਜਨਰਲੀ ਕਿਸ ਟ੍ਰੈਡੀਸ਼ਨ ਦੇ ਨਾਲ ਜੋੜਦੇ ਹਾਂ? ਐਪਸਟਲਰੀ, ਪਿਕਾਰਿਕਸ, ਗੋਥਿਕ ਜਾਂ ਫਿਰ ਪੈਸਟਰਲ? ਐਂਡ ਦ ਆਂਸਰ ਇਜ਼ ਪਿਕਾਰਿਕਸ। ਨੈਕਸਟ ਕੁਐਸਚਨ ਇਜ਼ ਦ ਸਪੈਕਟੇਟਰ ਵਾਜ਼ ਫਾਊਂਡਡ ਬਾय ਜੋਸਫ ਐਡੀਸਨ ਐਂਡ। ਜੋਸਫ ਐਡੀਸਨ ਦੇ ਨਾਲ ਦੂਸਰਾ ਬੰਦਾ ਕੌਣ ਸੀ ਜਿਹਨਾਂ ਦੋਨਾਂ ਨੇ ਮਿਲ ਕੇ ਇਹ ਸਪੈਕਟੇਟਰ ਫਾਊਂਡ ਕੀਤੀ ਸੀ? ਜੌਨ ਟਰਾਈਡਨ, ਰਿਚਰਡ ਸਟੀਲ, ਹੈਨਰੀ ਫੀਲਡਿੰਗ ਐਂਡ ਸੈਮੂਅਲ ਜੌਨਸਨ। ਐਂਡ ਦ ਕਰੈਕਟ ਆਂਸਰ ਇਜ਼ Richard Steele। And finally question number 10 ਹੈਗਾ, which writer is correctly matched with his major work? ਇਹ ਤੁਹਾਨੂੰ questions ਬਹੁਤ ਆਂਦੇ ਹੀ ਆਂਦੇ ਹੈ, ਤੁਸੀਂ ਬਹੁਤ ਧਿਆਨ ਨਾਲ ਮੈਚ ਕਰਨਾ ਹੈ ਹਰ ਇੱਕ ਰਾਈਟਰ ਦੇ ਫੀਚਰ ਨਾਲ ਕਨੈਕਟ ਕਰਕੇ ਕਿ ਕਿਸ ਟੈਕਸਟ ਦੇ ਵਿੱਚ ਕੀ ਦਿੱਤਾ ਹੋਇਆ ਤੇ ਕਿਹੜਾ ਰਾਈਟਰ ਉਹਨਾਂ ਫੀਚਰਸ ਨੂੰ ਬਿਲੋਂਗ ਕਰਦਾ ਹੈ। ਇਹਦੇ ਵਿੱਚ ਆਪਣਾ ਜਿਹੜਾ ਸਹੀ ਆਨਸਰ ਹੈਗਾ ਉਹ ਹੈ ਹੈਨਰੀ ਫੀਲਡਿੰਗ ਐਂਡ ਟੌਮ ਜੌਨਸ। अपने ऑप्शन नंबर सी अपना करेक्ट आंसर है। सो ऑगस्टन एज ਨੂੰ एज ऑफ रीजन करके जानिया जाता है बिकॉज दिस पीरियड वैल्यूड रीजन, विट, ऑर्डर, क्लैरिटी एंड बैलेंस। ये थोड़ा MCQ बन के आ सकता है। पॉप ने पोइट्री दे विच प्रिसीजन ते विट ਨੂੰ ਹੀਰੋਇਕ ਕਪਲੇਟ ਦੇ ਥਰੂ ਮਾਸਟਰ ਕੀਤਾ। ਸਵਿਫਟ ਨੇ ਸੈਟਾਇਰ ਨੂੰ ਇੱਕ ਪਾਵਰਫੁਲ ਵੈਪਨ ਬਣਾ ਦਿੱਤਾ ਪੋਲਿਟਿਕਸ ਤੇ ਸੋਸਾਇਟੀ ਦੇ ਕ੍ਰਿਟਿਸਿਜ਼ਮ ਕਰਨ ਦੇ ਲਈ। ਫੀਲਡਿੰਗ ਨੇ ਹਿਊਮਰ ਐਂਡ ਸਟਾਇਰ ਨੂੰ ਨੋਵਲ ਫਾਰਮ ਦੇ ਵਿੱਚ ਬਹੁਤ ਹੀ ਇਫੈਕਟਿਵਲੀ ਯੂਜ਼ ਕੀਤਾ, ਸਪੈਸ਼ਲੀ ਟੌਮ ਜੌਨਸ ਦੇ ਵਿੱਚ। ਤੇ ਐਡੀਸਨ ਨੇ ਪੀਰੀਓਡਿਕਲ ਐਸੇ ਨੂੰ ਪਪੂਲਰਾਈਜ਼ ਕਰਨ ਦੇ ਵਿੱਚ ਮੇਜਰ ਰੋਲ ਪਲੇ ਕੀਤਾ, ਸਪੈਸ਼ਲੀ ਥਰੂ ਦ ਸਪੈਕਟੇਟਰ। ਵਨਸ ਅਗੇਨ ਇੱਕ ਛੋਟੀ ਜਿਹੀ ਤੁਹਾਨੂੰ ਸ਼ਾਰਟ ਜੀ ਕੁਇਕ ਜੀ ਰਿਵੀਜ਼ਨ ਦੇ ਰਹੀ ਹਾਂ। ਪੌਪ ਹੀਰੋਇਕ ਕਪਲੇਟ, ਸਵਿਫਟ ਸੈਟਾਇਰ, ਫੀਲਡਿੰਗ ਟੌਮ ਜੌਨਸ, ਐਡੀਸਨ ਦ ਸਪੈਕਟੇਟਰ। ਇਹ ਚਾਰ ਨਾਮ ਤੁਸੀਂ ऑगस्टन एज ਦੇ ਲਈ ਜ਼ਰੂਰ ਯਾਦ ਰੱਖਣੇ ਆ। ਸੋ ਦਿਸ ਇਜ਼ ਆਲ ਫॉर योर ਪਾਰਟ 3। ਨੈਕਸਟ ਆਪਾਂ ਰੋਮਾਂਟਿਕ ਏਜ ਪੀਰੀਅਡ ਦੇ ਵੱਲ ਮੂਵ ਕਰਾਂਗੇ ਜਿੱਥੇ ਆਪਾਂ ਵਰਡਸਵਰਥ, ਕੋਲਰਿਜ, ਕੀਟਸ, ਸ਼ੈਲੇ ਐਂਡ ਬਾਇਰਨ ਨੂੰ ਡਿਸਕਸ ਕਰਾਂਗੇ। ਸੋ ਕੀਪ ਰਿਵਾਈਜ਼ਿੰਗ, ਆਪਣੇ ਨੋਟਸ ਜ਼ਰੂਰ ਤਿਆਰ ਕਰਿਓ, ਰਿਵੀਜ਼ਨ ਕਰਦੇ ਰਹੋ। ਕਿਸੇ ਪੁਆਇੰਟ ਵਿੱਚ ਕੋਈ ਕਨਫਿਊਜ਼ਨ ਹੋਵੇ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛਿਓ। ਮਿਲਦੇ ਹਾਂ ਆਪਾਂ ਨੈਕਸਟ ਲੈਕਚਰ ਦੇ ਵਿੱਚ। ਟਿਲ ਦੈਨ ਕੀਪ ਲਰਨਿੰਗ, ਕੀਪ ਰਿਵਾਈਜ਼ਿੰਗ ਐਂਡ ਕੀਪ ਕਨੈਕਟਿੰਗ ਵਿਦ ਇੰਗਲਿਸ਼ ਐਂਡ ਇੰਗਲਿਸ਼ ਕਨੈਕਸ਼ਨ ਆਲਸੋ। ਥੈਂਕ ਯੂ ਸੋ ਮਚ ਫॉर वाचिंग।